Subscribe to our YouTube channel News DNN by clicking the bell icon. Don't forget to like, comment and share. You are watching News DNN. For latest national and international news updates, log on to newsdnntv.com or download our application News DNN from Google Play Store. SDF ने केस हेरोइन सप्लाई का अनर्थ किया फड़िया उस बारे तो ब्रीफ करने लिए इतने कट्ठे हुए हैं। ये केस की जिहड़ी सुपरविजन है वो साडे आई जी श्री कौस्तव शर्मा ने की, जिहड़ा ऑपरेशन हैगा एक्सीक्यूशन सारी श्री रशपाल सिंह ए आई जी SDF ने की। इस केस की खासियत यह हैगी कि 194 किलो प्लस रिकवरी हैगी है हेरोइन दी इस गैंग तो। दो केस रजिस्टर्ड ने, पहला केस हैगा FIR नंबर 20 STF 29 तरीक का, इस दे विच 6 किलो रिकवर हुए ते 2 लोग अरेस्ट हुए, एक अंकुश कपूर हैगा ते एक हैप्पी हैगा। दूजा केस 30 तरीक का हैगा, उस दे विच 188 किलो 188.45 ग्राम किलोग्राम्स जिहड़ा हैगा हेरोइन रिकवर हुई है। इहदे नाल डेक्स्ट्रामोरफीन कैफीन होर जिहड़े मिक्सर्स हैगे ते करीब 200 किलो केमिकल जिहड़ा सबसटेंस हैगा रिकवर होया हैगा। इस सबसटेंस नूं असीं बाद दे विच चेक करा के इहदा एग्जैक्ट एनालिसिस जदों आऊगा उह असीं दस सकांगे भी की चीज़ है। दूजे केस दे विच 4 होर लोग अरेस्ट होए, जिन्हां दे विच एक अफगान नैशनल है, 3 लोकल ने। जिहड़ा अफगान नैशनल है उहदा नाम अरमान है, वह कुछ दिन पहला करीब 19 तरीक नूं दिल्ली उतरिया सीगा, जिथे रह रहे सीगे ते इन्हां ने एक लैब बनाई हुई सीगी जिथे हेरोइन नूं रिफाइन करदे सीगे ते उस रिफाइनिंग तो बाद अगे वेचदे सीगे। साडे कोल सोर्स इन्फॉर्मेशन आई सीगी जिस दे विच सारे फड़े गए, स्पॉट तो रिकवरी हुई है ते एग्जीक्यूटिव मजिस्ट्रेट साहब नूं लिजा के मौके तो रिकवरी हुई है। दूजी गल इहदे च इह हैगा कुछ इहदे च इंटरनेशनल लिंक सामने आए है रिगार्डिंग वन स्पेसिफिक परसन सिमरजीत संधू, उसका रोल अगे आया हैगा लेकिन हाल ही वो बंदा प्रोक्लेम डिफेंडर हैगा गुजरात दे केस दे विच। जदों अरेस्ट होया उस तो बाद असी अगे उहदी तफतीश लैके जा सकते हैं। इन ब्रीफ आ हालात हैगे केस दे ते सानू उम्मीद है कि इन्नी भारी रिकवरी तो बाद वी विल बी एबल टू फर्दर टेक इफेक्टिव एक्शन अगेंस्ट ऑल सप्लाई लाइन्स एंड दिस इज वन ऑफ द मोस्ट इफेक्टिव एंड एफिशिएंट एक्शंस टेकन बाय द लोकल पुलिस एंड द STF। आई वेलकम एनी क्वेश्चंस। वन क्वेश्चन एट अ टाइम। इन्हां विचों एक लड़की अरेस्टेड हैगी है लेकिन उसका एक्चुअल रोल ड्रग्स दे मामले विच की है वो हाल ही पूरी तरह वेरीफाई होना है। शी वॉज प्रेजेंट एट द स्पॉट, शी हैज बीन अरेस्टेड फ्रॉम देयर बट हर एग्जैक्ट रोल इज येट टू बी वेरीफाइड रिगार्डिंग द डिटेल्स। किसी कांग्रेसी नेता के बेटे का हाथ है इसके आया था। अभी फिलहाल जो है हमारे पास कोई ऐसा नहीं है लेकिन सुन लो, लेट मी कंप्लीट वन, जिस दा भी आऊगा किसे दा भी होगा वी विल इन्वेस्टिगेट इट प्रॉपर्ली। आई एम नॉट अवेयर कि केड़े पॉलिटिकल पार्टी का कोई बंदा हैगा जिस कोठी तो समान फड़िया वो एड्रेस तुहानू पता हैगा। It was hired from Anwar Masih. Today is the first day of investigation. The case was registered last night. We will investigate. Jida bhi role hoya.
ਇਟ ਵਿਲ ਬੀ ਇਨਵੈਸਟੀਗੇਟਿਡ ਜੇ ਉਹਦਾ ਬੰਦਾ ਹੈਗਾ ਉੱਥੇ ਕਾਰਵਾਈ ਹੋਊਗੀ ਲੇਕਿਨ ਆਫ ਹੈਂਡ ਅਸੀਂ ਹੁਣ ਨਹੀਂ ਕਹਿ ਸਕਦੇ ਕਿ ਕੀ ਐਗਜੈਕਟ ਜਿਹੜਾ ਹੈਗਾ ਕਿਸ ਦਾ ਰੋਲ ਹੈ ਕਿਉਂਕਿ ਹਾਲੇ ਉਹ ਇਨਵੈਸਟੀਗੇਟ ਨਹੀਂ ਅਸੀਂ ਆਪਣੇ ਪੁੱਛ ਲਿਆ ਕਿਸੇ ਹੋਰ ਕੋ ਪੁੱਛ ਲਿਆ ਹਾਂਜੀ ਨਹੀਂ ਇਹ ਪ੍ਰੋਕਲੇਮਡ ਅਫੈਂਡਰ ਹੈਗਾ ਗੁਜਰਾਤ ਏ ਟੀ ਐਸ ਨੇ ਕੇਸ ਦਰਜ ਕੀਤਾ ਸੀਗਾ ਪਿਛਲੇ ਸਾਲ 300 ਕਿਲੋ ਹੀਰੋਇਨ ਦਾ ਉਸ ਦੇ ਵਿੱਚ ਇਹ ਪਕੌੜਾ ਹੈਗਾ ਆਈ ਜੀ ਸਾਹਿਬ ਆਨਸਰ ਕਰਨਗੇ ਇਸ ਨੂੰ ਇਹਦੇ ਵਿੱਚ ਜਦੋਂ ਹੈਪੀ ਦੀ ਅਰੈਸਟ ਹੋਈ ਹੋਇਆ ਵੈਪਨ ਔਰ ਇੱਕ ਸਮਾਲ ਵੈਪਨ ਹੈ ਪਿਸਟਲ 32 ਬੋਰ ਦਾ ਉਹ ਅਸੀਂ ਰਿਕਵਰ ਕੀਤਾ ਹੋਇਆ ਆਪਣੇ ਕੇਸ ਇਹ ਹਾਲੀ ਅੰਡਰ ਕਿਤੇ ਹੋਰੋਂ ਆਈ ਹੈਗੀ ਸੋ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਐਟ ਦਿਸ ਸਟੇਜ ਵੀ ਕੈਨੋਟ ਸੇ ਐਗਜੈਕਟਲੀ ਕਿ ਕਿੱਥੋਂ ਆਈ ਇਟ ਵਿਲ ਟੇਕ ਸਮ ਟਾਈਮ ਬਟ ਜਿਹੜਾ ਅਫਗਾਨਿਸਤਾਨ ਦਾ ਨੈਸ਼ਨਲ ਹੈਗਾ ਉਸਦਾ ਰੋਲ ਜਿੰਨਾ ਹੁਣ ਤੱਕ ਸਾਹਮਣੇ ਆਇਆ ਉਹ ਹੈਗਾ ਹੈਰੋਇਨ ਨੂੰ ਰਿਫਾਈਨ ਕਰਨਾ ਪਿਓਰੀਫਾਈ ਕਰਨਾ ਅਤੇ ਉਹਦੇ ਵਿੱਚ ਮਿਕਸਿੰਗ ਕਰਨੀ ਤਾਂ ਕਿ ਉਹਦੀ ਕੁਆਂਟਿਟੀ ਵਧਾ ਕੇ ਵੇਚੀ ਜਾਵੇ ਸੋਰੀ ਹਾਂਜੀ ਮੈਂ ਦੱਸਿਆ ਡੈਕਸਟਾਮੋਰਫੀਨ ਐਂਡ ਕੈਫੀਨ ਐਂਡ ਇੱਕ ਅਨਡਿਸਕਲੋਜ਼ਡ ਕੈਮੀਕਲ ਸਬਸਟੈਂਸ ਹੈਗੀ ਦੈਟਸ ਲਿਕੁਇਡ ਔਰ ਜਿਹੜੇ 6 ਡਰਮ ਨੇ ਉਹਦੇ ਵਿੱਚ ਕੈਮੀਕਲ ਸਬਸਟੈਂਸ ਹੈਗੀ ਵੀ ਡੋਂਟ ਨੋ ਦ ਐਗਜੈਕਟ ਅਨਾਲਿਸਿਸ ਕੈਮੀਕਲ ਸਬਸਟੈਂਸ ਕੀ ਹੈ ਜਦੋਂ ਆਊਗਾ ਉਹ ਦੱਸ ਦਾਂਗੇ ਇਹਨਾਂ ਦੇ ਖਿਲਾਫ ਕੋਈ ਕਿਲਾ ਮੁਕਦਮਾ ਦਰਜ ਸੀਗਾ ਸਰ ਇਹਨਾਂ ਦੇ ਵਿੱਚੋਂ ਔਰ ਇਹਨਾਂ ਨੇ ਇੰਡੀਆ ਦੇ ਵਿੱਚ ਵੇਚਣੀ ਸੀ ਜਾਂ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਹਾਲੀ ਤੱਕ ਜਿੱਥੇ ਵੇਚਣ ਗਏ ਸੀਗੇ ਵੀ ਹੈਵ ਮੈਨੇਜਡ ਟੂ ਅਰੈਸਟ them ਵੀ ਵਿਲ ਗੈਟ ਮੋਰ ਡਿਟੇਲਸ ਕਿ ਜਿੱਥੇ ਜਿੱਥੇ ਇਹਨਾਂ ਦੇ ਨੈਟਵਰਕ ਸੀ ਹਾਂਜੀ ਸਰ 188 ਕਿਲੋਗ੍ਰਾਮ ਹੈਰੋਇਨ ਦਿਸ ਇਜ਼ ਮੈਨੂਫੈਕਚਰਡ ਇਨ ਇੰਡੀਆ ਔਰ ਦਿਸ ਇਜ਼ ਇਨ ਅਡਲਟਰੇਟਡ ਫਾਰਮ No, this is probably imported from outside and it is 194 kgs. It was being mixed over here for further sale. Unnu cut kar de ha. Todi jehdi hai ki hai hor cheezan vich pa ke unnu mix karke agge vech de. Te ho sakda hai is heroin jehdi aayi hai is de vich koi hor changes karan layi oh jehda chemical inna ne export bulaya si ga afghani unnu ohde layi use karde ho. Sir, 100 meter mein police ho gayi hai aake ke ye mob ki factory chal rahi thi to police kahan koi padi thi. Ye dekhne ki baat hai ke whether there is any negligence or lapse on the part of the police. We will examine it as we go along in the investigation. But prima facie, it may not be correct to blame anybody as of now. We will examine it later. Jai kisada on that, we will take it up with the commissioner. Sir, inna de hor karobar ki chalde si naal hai? Ankush Kapoor, jinna hunne tak taftish chaya hai ga, oh ek cloth business run karda hai. ਕਾਫੀ ਵੈਲ ਆਫ ਬੰਦਾ ਹੈਗਾ ਇਹ ਮੇਰੇ ਖਿਆਲ ਕੁਈਨਸ ਰੋਡ ਤੇ ਉਹਦੇ ਕਲੋਥ ਦੀ ਦੁਕਾਨਾਂ ਨੇ ਦੋ ਫੜਿਆ ਨਹੀਂ ਗਿਆ ਹਾਂ ਇਟਲੀ ਪ੍ਰੈਸ ਰਿਪੋਰਟ ਹੈਗਾ ਦੇਰ ਇਜ਼ ਅ ਪ੍ਰੈਸ ਰਿਪੋਰਟ ਟੂਡੇ ਦੈਟ ਸਿਮਰਜੀਤ ਸੰਧੂ ਇਜ਼ ਕਾਟ ਫਰਮ ਇਟਲੀ ਕਾਟ ਇਨ ਇਟਲੀ ਬਟ ਹਾਲੀ ਸਾਨੂੰ ਕੋਈ ਅਫੀਸ਼ੀਅਲ ਕੋਈ ਨੋਟੀਫਿਕੇਸ਼ਨ ਅਰਮਾਨ ਸਰ ਇਹ ਕਹਿੰਦੇ ਕਿਤੇ ਸਪਲਾਈ ਕਰਦੇ ਸੀ ਕੁਝ ਹੋਈ ਹੋ ਗਈ ਆਈ ਆਨਸਰ ਦੈਟ ਸਰ ਅਰਮਾਨ ਕਿਹਨੇ ਕਿਹਾ ਅਰਮਾਨ ਨਾ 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 ਜਿੰਨਾ ਹੁਣ ਤੱਕ ਪਤਾ ਲੱਗਿਆ ਉਹ ਸ਼ਾਇਦ ਜਿੰਮ ਕੱਟੇ ਜਾਂਦੇ ਸੀ ਅੰਕੁਸ਼ ਕਪੂਰ ਸੰਧੂ ਤੇ ਸੁਖਵਿੰਦਰ ਇਹ ਕੱਟੇ ਜਿੰਮ ਜਾਂਦੇ ਸੀ ਉੱਥੇ ਦੋਸਤ ਬਣੇ ਸੀ ਐਂਡ ਦੈਟ ਇਜ਼ ਹਾਊ ਇਟ ਕੇਮ ਇਨ ਸਿਚੁਏਸ਼ਨ I cannot say that's a matter of investigation. ਛੇ ਲੋਕ ਲੇਕਿਨ ਮੈਂ ਦੁਬਾਰਾ ਕਹਿ ਰਿਹਾ ਲੜਕੀ ਦਾ ਰੋਲ ਅਸੀਂ ਵੈਰੀਫਾਈ ਕਰਾਂਗੇ ਵੀ ਉਹ ਸਿਰਫ ਪੁਲਿਸ ਨੂੰ ਜਿਹੜਾ ਹੈਗਾ ਰੋਕਣ 'ਚ ਕੁਛ ਹੈਗਾ ਜਾਂ ਐਕਚੁਅਲੀ ਪੂਰੇ ਡਰੱਗ ਦੇ ਉਹਦੇ ਵਿੱਚ ਹੈਗਾ ਕਿਉਂਕਿ ਜਿਹੜੀ ਇਨਫੋਰਮੇਸ਼ਨ ਹੈ ਉਸ ਹਿਸਾਬ ਨਾਲ ਚੀਜ਼ਾਂ ਦੇ ਹੈਗੇ ਬਟ ਵੀ ਵਿਲ ਵੈਰੀਫਾਈ ਇਟ ਸਰ ਪਤਾ ਲੱਗਾ ਕਿ ਇਹਦੇ ਤਾਰ ਯੂਰਪ 'ਚ ਜੁੜੇ ਕਿਉਂਕਿ ਮੇਨ ਬੰਦਾ ਯੂਰਪ 'ਚ ਹੈਗਾ ਜਿਹੜਾ ਇਹਨਾਂ ਨੂੰ ਸਾਰਾ ਕੁਛ ਕਰਦਾ ਸੀਗਾ ਹੋ ਸਕਦਾ ਯੂਰਪ 'ਚ ਹੋਵੇ ਅਤੇ ਹੋ ਸਕਦਾ ਕਿਤੇ ਹੋਰ ਦੇਸ਼ਾਂ ਨਾਲ ਵੀ ਹੋਵੇ ਉਹ ਅਸੀਂ ਇਨਵੈਸਟੀਗੇਟ ਡਿਟੇਲ ਵਿੱਚ ਕਰਾਂਗੇ ਵੀ ਹੈਵ ਸਮ ਲੀਡਸ ਬਟ ਵੀ ਕੈਨੋਟ ਡਿਸਕਲੋਜ਼ ਦੋਜ਼ ਐਟ ਦਿਸ ਪੁਆਇੰਟ ਚੱਲ ਰਹੀ ਸੀ ਅੰਮ੍ਰਿਤਸਰ ਦੇ ਵਿੱਚ
ਜਿਹੜਾ ਅੰਮ੍ਰਿਤਸਰ ਦੇ ਲੈਬੋਰਟਰੀ ਵਾਲਾ ਯੂਨਿਟ ਰਨ ਕਰ ਰਹੇ ਸੀ ਕਿੰਨੀ ਦੇਰ ਤੋਂ ਚੱਲਦਾ ਸੀ? Would you like to answer that? ਇਹ ਜੋ ਇਨਫੋਰਮੇਸ਼ਨ ਹੈ ਸਾਡੀ, ਇਹ ਕਰੀਬ ਕਰੀਬ ਇਹ ਕਹਿੰਦੀ ਹੈ ਕਿ ਇੱਕ ਮਹੀਨੇ ਦੇ ਕਰੀਬ ਹੀ ਇਹਨਾਂ ਨੇ ਹਾਇਰ ਕੀਤਾ ਸੀ ਗੁਡਾਊਨ, ਔਰ ਇਸ ਤੋਂ ਪਹਿਲੇ ਹਾਲੇ ਤੱਕ ਜਿਹੜੇ ਵੀ ਸਾਡੀ ਵੈਰੀਫਿਕੇਸ਼ਨ ਹੈ ਉਹਦੇ ਵਿੱਚ ਕੋਈ ਹੋਰ ਪਿੱਛੇ ਦਾ ਨਹੀਂ ਆਇਆ ਇਹਨਾਂ ਦੀ ਐਕਟੀਵਿਟੀ। ਪਰ ਇਹ ਬੰਦੇ ਕਿਉਂਕਿ ਸਿਮਰਨਜੀਤ ਸਿੰਘ ਸੰਧੂ ਨਾਲ ਲਿੰਕਡ ਰਹੇ ਨੇ, ਇਸ ਕਰਕੇ ਹੋਰ ਵੈਰੀਫਿਕੇਸ਼ਨ ਦੀ ਲੋੜ ਹੈ। ਉਹਦੇ ਵਿੱਚ ਅਸੀਂ ਇਹਨਾਂ ਦੀ ਪੁੱਛਗਿੱਛ ਵਿੱਚ ਜਿਹੜੀ ਚੀਜ਼ ਆਏਗੀ ਉਹ ਵੈਰੀਫਾਈ ਕਰਨਗੇ। ਹਾਲੇ ਤੱਕ ਕੇਵਲ ਇੱਕ ਮਹੀਨੇ ਦੀ ਗੱਲ ਹੀ ਆਈ ਹੈ। ਜਿਹੜਾ ਅਫਗਾਨੀ ਬੰਦਾ ਇੱਥੇ ਆਇਆ ਹੈ, ਹੀ ਵਾਸ ਪ੍ਰਾਇਰਲੀ ਬ੍ਰੌਟ ਇਨ ਫਾਰ ਦਿਸ ਪਰਪਸ ਓਨਲੀ, ਦਿਸ ਇਜ਼ ਵੇਅਰ, ਬਟ ਵੀ ਵਿਲ ਵੈਰੀਫਾਈ ਫਰਦਰ। ਨਹੀਂ ਨਹੀਂ, ਡਾਕਟਰ ਨਹੀਂ ਹੈ ਜੀ, ਹੀ ਇਜ਼ ਅ ਲੇਮੈਨ, ਬਟ ਹੀ ਇਜ਼ ਹੀ ਸੌਰਟ ਆਫ ਗਾਟ ਸਮ ਐਕਸਪਰਟਿਸ। ਕਿੰਨੀਆਂ ਕਨਫਾਈਨਮੈਂਟ ਦੇ ਫੋਰਵਰਡ ਕਰ ਚੁੱਕੇ ਸੀ? ਸਰ, ਕੁਡ ਵੀ 1 ਮਿੰਟ, ਯੂ ਵਾਸ 1 ਮਿੰਟ, ਯੂ ਵਾਸ ਲੋਟ ਆਫ ਕੁਐਸਚਨਸ, ਸਮਬਡੀ ਐਲਸ ਊਡ ਲਾਈਕ ਟੂ ਆਸਕ ਅ ਕੁਐਸਚਨ? ਪੁੱਛੋ, ਨੋਬਡੀ, ਆਪ ਪੁੱਛੋ। ਸਰ, ਇਹ ਡਿਟੇਲ ਹਾਲੀ ਸਾਡੇ ਕੋਲ ਪੂਰੀ ਨਹੀਂ ਹੈਗੀ, ਇਟਸ ਅ ਮੈਟਰ ਆਫ ਇਨਵੈਸਟੀਗੇਸ਼ਨ, ਬਟ ਵੀ ਆਰ ਰੀਜ਼ਨੇਬਲੀ ਕੌਨਫੀਡੈਂਟ ਕਿ ਵੀ ਕਾਟ ਦੈਮ ਆਲਮੋਸਟ ਐਟ ਦਾ ਬਿਗਿਨਿੰਗ ਆਫ ਦਿਸ ਪਰਟੀਕੁਲਰ ਕੰਸਾਈਨਮੈਂਟ। ਇਹ ਜਿਹੜੀ ਪਰਟੀਕੁਲਰ 194 ਸੀਗੀ, ਇਸ ਤੋਂ ਸ਼ਾਇਦ ਇੱਕੋ ਹੀ ਕੰਸਾਈਨਮੈਂਟ ਉਹ ਪਹਿਲਾਂ ਕੱਢ ਚੁੱਕੇ ਅਤੇ ਦੂਜੀ 'ਚ ਅਸੀਂ ਇਹਨਾਂ ਨੂੰ ਪੋਸੀਬਿਲਿਟੀ ਹੈ, ਬਟ ਹਾਲੀ ਦੈਟ ਇਜ਼ ਵਾਈ ਆਈ ਡੋਂਟ ਵਾਂਟ ਟੂ ਮੇਕ ਅ ਕਲੀਅਰ ਦਿਸ ਥਿੰਗ, ਪੋਸੀਬਿਲਿਟੀ ਇਜ਼ ਸਾਰੀ ਜਿਹੜਾ ਸਮਾਨ ਫ੍ਰੀ ਹੈ ਤੇ ਕਿੰਨੇ ਕਿਲੋ ਹੈ ਇਹਨੂੰ ਬਣਾਉਣੀ ਸੀ? ਸਰ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਬਿਕੋਜ਼ ਦੈਟ ਇਫੈਕਟਸ ਆਰ ਫਰਦਰ। ਇਹ ਸਾਰੇ ਪੁਆਇੰਟ ਸਾਡੇ ਸਟੈਂਡਰਡ ਇਨਵੈਸਟੀਗੇਸ਼ਨ ਦੇ ਹੈਗੇ, ਜਦੋਂ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲੂਗੀ, ਜੇ ਕੋਈ ਪੋਲੀਟੀਕਲ ਪੇਟਰੀਅਨਸ ਵਾਲੀ ਗੱਲ ਹੈ, ਵੀਲ ਟੇਕ ਐਕਸ਼ਨ ਅਗੇਂਸਟ। ਕੁਝ ਵੀ ਇਹਦੇ ਪਹਿਲਾਂ ਵੀ 400-500 ਕਿਲੋ ਫੜੀ ਗਈ ਦਿੱਲੀ ਬਾਰਡਰ ਰੇਂਜ ਦੇ ਵਿੱਚ, ਉਹਦੇ ਨਾਲ ਅਟੈਚ ਹੋ ਸਕਦੀ ਹੈ ਸਾਰੇ? ਯਾਰ, ਇਹ ਸਪੈਕੂਲੇਟਿਵ ਕੁਐਸਚਨ ਨੇ ਵੀ ਆਹ ਹੋ ਸਕਦਾ ਵੀ ਐਟ ਦਿਸ ਮੂਮੈਂਟ ਦ ਇਨਵੈਸਟੀਗੇਸ਼ਨ ਇਜ਼ ਓਨਲੀ ਅਬਾਊਟ ਯੂ ਨੋ ਲੈਸ ਦੈਨ 15 ਆਵਰਸ ਓਲਡ, ਸੋ ਵੀ ਆਰ ਪ੍ਰੋਸੀਡਿੰਗ ਵਿਦ ਇਟ। ਜਿਵੇਂ ਕੋਈ ਫੈਕਟਸ ਅੱਗੇ ਆਉਣਗੇ ਅਸੀਂ ਤੁਹਾਨੂੰ ਦੱਸ ਦਿੰਦੇ। ਤੁਸੀਂ ਦੱਸ ਰਹੇ ਹੋ ਜਾਂ ਪੁੱਛ ਰਹੇ ਹੋ? ਹੀ ਮੇਅਰ ਬੀਨ ਆਰ ਇਨਵੈਸਟੀਗੇਸ਼ਨ ਹੈਜ਼ ਨਥਿੰਗ ਟੂ ਡੂ ਵਿਦ ਫਲਾਣਾ ਬੰਦਾ ਕਿਸ ਪੋਲੀਟੀਕਲ ਪਾਰਟੀ 'ਚ ਹੈ। ਅਸੀਂ ਔਨ ਫੈਕਟਸ, ਵੀ ਡੋਂਟ ਐਜ਼ ਅ ਮੈਟਰ ਆਫ ਪੋਲਿਸੀ ਵੀ ਡੋਂਟ ਡਿਸਕਲੋਜ਼ ਐਨੀ ਕੋਸਟ। ਥੈਂਕ ਯੂ ਸਰ, ਥੈਂਕ ਯੂ ਵੈਰੀ ਮੱਚ, ਪਲੀਜ਼ ਜੁਆਇਨ ਫੋਰ ਟੀ।